وسیم عباس دا خوبصورت جہا انداز ہے ذاکر وسیم عباس خان بلوچ آف لالیاں اپنے مخصوص انداز ذکر کر سن اللہ انہاں بچیاں سلامتی اہتمام کرن والے سلامتی وسیم عباس وکفا باللہ شاہدا محمد رسول اللہ صلی اللہ علیہ وآلہ التماس دعا برائے معرفت حجت خدا بسم اللہ الرحمن الرحیم اللہم کن لولیک الحجت بن الحسن علیہ السلام صلواتک علیہ وعلا آبائے فی ہذہ الساعۃ وفی کل ساعۃ ولیا وحافظا وقائدا وناصرا ودلیلا وعینا حتی تسکنہ ارضک طوعا وتمتعہ فیہا طویلا مالک اللہ مجلس اذان قبول فرما مالک اللہ بیمار مومنین نو صحت عطا فرما مرحومین دی مغفرت فرما جڑے زندن زندگیاں دراز فرما مالک اللہ ساڈے بارہویں آقا نو ساڈے تے راضی فرما ساڈا ہر عمل اپنے بارہویں آقا دی خوشنودی دا باعث ٹھہرا جن دعا چنگی لگے آمین ضرور آکھے اللہ شام ہو گئی ہے شام وچ رلن والیاں علی دیاں دھیاں دا صدقہ ساڈا ہر عمل اپنے بارہویں امام دی خوشنودی دا باعث ٹھہرا تہاڈے کان اک دعا کروں بانیان نو اللہ کسے دا محتاج نہ کرے اس دا ثواب انہاں دے مرحومین دے نام اعمال درج ہوے تہاڈے کان اک دعا منگدا مالک اللہ جتنے اول تو آخر بیٹھے کسے پنج میل تے جانا ہے یقیناً کسے وی میل تے جانا ہے کسے اسلام آباد لاہور تک جانا ہے جہلم تک جانا ہے میں ایک دعا کروں مالک اللہ عزت زہرا دا صدقہ انہاں لوگاں اتنی دیر تائیں موت نہ آوے جے تیو زندان نہ ویکھن جتھے سکینہ سسک سسک مر گئی بسم اللہ بھلا ہوئی بھلا ہوئی میں بسم اللہ کرا یہ تو رہائی نہیں ہے آمین نوکرا میں بسم اللہ کرا جتھے جی نوکرا مظلوم حسین دی تھی ارادہ ہے میرا کہ میں کچھ اپنے بارہویں امام دا پیغام میں تہاڈے تک پہنچا دیواں لیکن چونکہ اذان مغرب دا وقت بالکل قریب ہے کوئی چھ سات اٹھ منٹ رہ گئے چار منٹ دا پیغام مولا دا تو بعد چار منٹ دی مصائب دی مجلس تاکہ ہر بندہ فضیلت وقت نماز ادا کرے جو مقصد شہادت حسین ہے الحمدللہ زندہ و پائندہ ہے بارہویں امام دے ایک پیغام لے کے آیا کربلا چو کر دیو قبول سے بارہویں امام دے ایک پیغام ہے جنہاں گھراں وچ گانا چلدا ہے انہاں گھراں تو میرا علم عباس دلا دے جنہاں کاراں وچ غیبت ہوندی ہے ٹیپ ریکارڈر چلدے ہیں ہسی مذاق ہوندے انہاں کاراں دے پچھو لبیک یا حسین لا دے بارہویں آقا دے ایک ہور پیغام ہے ذرا قبول فرما لو جس مومن دے پتر تو محلے والیاں دی عزت محفوظ نہیں اس نو گھر ہی چوں کڈ دیو پریشان ہو گئے بادشاہ حسین ابن علی فرمایا تزکیہ نفس کا آغاز اپنی ذات سے کرو تو دنیا خود بخود تبدیل ہو جائے گی پہلے ویندہ ہم زیارت امام واسطے اربعین تھے ہن گیا ملاقات امام واسطے جو کربلا دا منشور ہے ہن وقت نہیں کہ مسیح آئیے فضائل مصائب ہومن پڑھ کے ٹر جاویے تسی سن کے ٹر جاؤ نہیں کچھ عملی کردار کری چپ کر گئے ہو غلط پہ آدھا
اور اس دا آغاز میں اپنی ذات تو کیتا ہے الحمدللہ. ساڈا سادہ حضرت عباس نے سنے ہیں کربلا وچ, اگر کربلا معاہدہ ہے تو اس کربلا دے معاہدے چ اسی اور تسی اپنا نام کیوں نہ لکھوا بھی. اگر کربلا معاہدہ ہے میں اس معاہدے چ اپنا نام لکھوا آیا, کوشش بھی کر ساں بھی کربلا لفظ میں قبر تائیں لے کے جاؤں. بندے نے اعتراض آئی وسیم عباس تے نیاز دے معاملے وچ, میں منگی نہیں, میں مومنہ خود دیتی ہے, لیکن پھر بھی جڑا غریب حقدار مومن ہو سی وہ جو میں نے مولا دی نیاز دی سی میں وہ قبول کر سا. تواڈی واہ واہ نہیں چاہیے, سائیں بارہویں آقا دی رضا چاہیے, نہ دنیا خوش کرن واسطے عمل ہووے, حقدار غریب ہووے میں سائیں حاضر ہوں, لیکن تواڈے ذمے بھی کچھ کام ہیں جوانوں. تاغوتی سازشاں طاقتاں عروج تے پہنچ گئی ہیں, کچھ بارہویں امام واسطے کریے. بند کر دیو اپنے گھراں وچ گانیاں دیاں آوازاں, ورنہ گھراں تو علم عباس دلا دو. اپنی اولاد نو اپنے کنٹرول وچ کرو, ہتھ وچ کرو. ساڈیاں اولاداں شیطانی طاقتاں دے ہتھ وچ آ رہی ہیں اور حسینیت دے خلاف استعمال ہو رہی ہیں. اولاد پیدا کرنا واجب نہیں, اولاد دی تربیت کرنا واجب. بے شک یاد رکھا ہے, اگر علی ولی اللہ پڑھتا ہے ممبر تے رولا ہے صحیح, علی ولی اللہ پڑھنا چاہیے یا نہیں؟ بھائی پڑھنا کتھے, پڑھنا تو نماز ہے نا. کل تو کدی نہ نعرہ ماری مجلس سے, نہ آگو یا علی مدد آکھی, جے تو علی و ولی اللہ اللہ ہو کے تو علی تو دور ہو جانا. چونکہ ہوں تو وقت اتنا نہیں, دو منٹ بقایا پیغام دے رہ گئے, وہ بھی میں ضرور پہنچا دے سا انشاءاللہ. باقی عشر محرم الحرام جدہ میں چکوال پڑھ سا, بلکہ میرا ہر صاحب بارہویں امام دی رضا نال ہو سی. سائیں جدو ساتھ سن دین بھائی گل پہ کر دیں تو میں انہاں دی کریمی تے پہ روندا. اندھا بندہ ٹر نہیں سکدا, ایک اک بند ہے, ایک مائنس 18 ہے, ہاتھ نپ کے رات 1 بجے لگا گیا. چودھری عرشے صاحب موجود ہیں میرے نالن, اس معجزے دے چشم دید گواہ ہیں. ذریعہ باس نال کھلار کیا کیا میں کہ مولا اے پنج بہناں دا ایک بھرا ہے, ہر کوئی کربلا چ آپ ٹردا ہے, اے ٹر نہیں سکدا. گھنٹے دی مناجات ہی بادشاہ دے نال, 40 منٹاں دے بعد میں کہ بادشاہ انج نہیں پہ مندے, میں کہ وت میریاں لے لو اس نو دیو. تو بادشاہ نے عطا کیتیاں سی, عطا ہو کے نکلے. جی اگر بادشاہ ساڈا ساتھ سن دین تو وت اسی بندے دے بچے بن جاوی. آنکھ دا روزہ, زبان دا روزہ, نیت دا روزہ, دل دا روزہ, ہاتھ دا روزہ, اے مولا عباس رکھوا کے ٹورے ایسے. پہلے بھی کوئی ایسی غلطی نہیں کہ جڑی معصوم دے سامنے اہانت دا باعث بنے میرے واسطے, لیکن میں نے ہوں سمجھ آ بندے میں نہ دین وسیم عباس اے بخت تیرا بڑا, بندے آتے ہیں بھائی بڑا ذاکری دا بخت جی وسیم عباس لالیاں والے نو, اس بخت دی اج وسیم العباس پہلی مجلس پہ پڑھدا جن بندے بخت آتے. دور ہو جاؤ, اگر موت حق کے جس نہیں مرنا اس نال وسیم عباس دی بات ہی نہیں. چودھری غزن فرباس گوندل آل اللہ مقام ہو, بابا صابر حسین شاہ سلطان و زاکرین, ساجد حسین رکن آلہ, خورشید عباس پہوڑ, یہ تو میں اپنی فیلڈ دے بندے پہ گنتا, تسی اپنے اپنے ذرا نگاہ کرو. تواڈے پتریر مصر قبلہ علامہ ناصر عباس کتھے گئے, تواڈے ہتھاں نال دفنائے نے تسی. اگر موت حق ہے تو ہن قدم ودھاونا پوسی بارہویں امام والے پاس. تقریراں نال نہیں کردار نال منواونا پوسی. بارہویں امام نو سوچتا صحیح بھائی, کدی تو بارہویں امام دا نہ ہی نہیں چاہیا, پورا دن گزر ویندا ہے. میں چولی پھیلائی کھلوتا تہاڈے سامنے, ہر مومن دل وچ ارادہ کرے, آج وعدہ کرے
ਵੀ ਜ਼ਿੰਦਗੀ ਦਾ ਇੱਕ ਗੁਨਾਹ ਐਸਾ ਹੈ ਜਿਹੜਾ ਅੱਜ ਤੋਂ ਬਾਅਦ ਮੈਂ ਨਹੀਂ ਕਰਨਾ, ਉਸ ਝੋਲੀ 'ਚ ਪਾ ਦਿਓ। ਹਰ ਬੰਦਾ ਸੋਚੇ ਇਹੋ ਹੀ ਮਜਲਿਸ ਹੈ ਜੋ ਮੈਂ ਛੋੜ ਕੇ ਜਾ ਰਿਹਾ। ਹਰ ਜਵਾਨ ਆਪਣੇ ਆਪਣੇ 'ਤੇ ਨਿਗਾਹ ਕਰੇ, ਕੋਈ ਇਨਸਾਨ ਹੈ ਖਤਾਕਾਰ ਹੈ ਮਾਸੂਮ ਨਹੀਂ। ਜ਼ਿੰਦਗੀ ਦੇ ਹਰ ਇੱਕ ਗੁਨਾਹ ਦਾ ਵਾਅਦਾ ਕਰ ਲੈ, ਮੈਂ ਜ਼ਿੰਦਗੀ 'ਚ ਵੱਧ ਨਹੀਂ ਕਰਨਾ। ਔਰ ਉਹ ਇਰਾਦਾ ਕਰਕੇ ਉਹ ਬਾਰਵੇਂ ਇਮਾਮ ਦੀ ਖੁਸ਼ਨੂਦੀ ਵਾਸਤੇ ਨਹੀਂ ਕਰਨਾ, ਬਾਰਵੇਂ ਆਕਾ ਦੀ ਰਜ਼ਾ ਵਾਸਤੇ ਨਹੀਂ ਕਰਨਾ। ਨਾ ਬਾਬਾ ਚੁੱਪ ਕਰ, ਬਾਬਾ ਗੱਲ ਕਰਨ ਦੇ ਮੈਨੂੰ ਕੌਮ ਨਾਲ, ਔਰ ਕੌਮ ਨਾਲ ਮੈਂ ਗੱਲ ਕਰੇ ਸਾਂ ਜੇ ਤਾਂ ਮੇਰਾ ਸਾਹ ਰਿਹਾ। ਮੁਸ਼ਕਿਲ ਆ ਜਾਏ ਬਣ ਜਾਵੇ ਤੇਰੇ ਘਰ ਚੋਂ ਅਜ਼ਾਨ ਦੀ ਆਵਾਜ਼, ਜ਼ਰੂਰੀ ਨਹੀਂ ਵੀ ਮਸਜਿਦ ਦਾ ਮੌਜ਼ਨ ਪਹੁੰਚੇ ਤਾਂ ਅਲੀ ਵਲੀਉੱਲਾ ਦੀ ਸਦਾ ਆਵੇ, ਅਜ਼ਾਨ ਦਾ ਵਕਤ ਹੋ ਜਾ ਤੂੰ ਵਿਹੜੇ 'ਚ ਖੜਾ ਹੋ ਜਾ, ਧੀਆਂ ਦੇ ਸਿਰ ਤੇ ਚਾਦਰ ਕਰਾ, ਪੁੱਤਰਾਂ ਨੂੰ ਕੰਢ ਪਿੱਛੇ ਖੜਾ ਕਰ ਤੇ ਸਦਾ ਬੁਲੰਦ ਕਰ ਅਸ਼ਹਦੁ ਅੰਨਾ ਅਲੀਯਨ ਵਲੀਉੱਲਾ। ਚੁੱਪ ਕਰ ਗਏ ਹੋ ਬਈ, ਨਮਾਜ਼ ਤਾਂ ਹੈ ਹੀ ਅਲੀ ਵਾਲੇ ਦੀ। ਮੈਂ ਆਦਾ ਬੰਦਾ ਮਾਤਮੀ ਵੀ ਹੋਵੇ ਇਮਾਮ ਹੁਸੈਨ ਦਾ ਤੇ ਨਮਾਜ਼ੀ ਹੋਵੇ ਵਿਲਾਇਤ ਅਲੀ ਇਬਨ ਅਬੀ ਤਾਲਿਬ ਦਾ, ਬਸ ਉਸਦਾ ਦਿਲ ਕਰੇ ਤਾਂ ਦੇ ਉਭਰਣ ਦੇਵੇ, ਦਿਲ ਨਾ ਕਰੇ ਤਾਂ ਨਾ ਉਭਰਣ ਦੇਵੇ। ਕੁਛ ਵੀ ਬਾਈ ਈਦ ਨਹੀਂ, ਲੇਕਿਨ ਆਪਣੇ ਆਪ ਨੂੰ ਬਦਲਣ ਦਾ ਵਕਤ ਹੈ। ਇਹ ਬਾਰਵੇਂ ਆਕਾ ਦਾ ਪੈਗਾਮ ਆਈ ਜਿਹੜਾ ਮੈਂ ਤੁਹਾਡੇ ਤੱਕ ਪਹੁੰਚਾ ਕੇ ਜਾ ਰਿਹਾ, ਫਿਰ ਸੁਣ ਲਓ। ਜਿਹਨਾਂ ਘਰਾਂ ਵਿੱਚ ਗਾਣੇ ਦੀ ਆਵਾਜ਼ ਬੰਦ ਨਹੀਂ ਹੋ ਸਕਦੀ ਉਹ ਕੱਲ੍ਹ ਸਵੇਰ ਤੱਕ ਮੌਲਾ ਅੱਬਾਸ ਦਾ ਅਲਮ ਲਾ ਦੇਵੇ, ਵਰਨਾ ਅਜ਼ਾਬ ਦੇ ਹੱਕਦਾਰ ਬਣ ਸਕੋ। ਚੁੱਪ ਕਰ ਗਏ ਹੋ ਬਈ ਸਾਰੇ? ਕਾਫਰਾਂ ਯਹੂਦੀਆਂ ਦੀਆਂ ਸ਼ਕਲਾਂ ਵੇਖਣੀਆਂ ਛੋੜ ਦਿਓ, ਹਿੰਦੂਆਂ ਦੀਆਂ ਸ਼ਕਲਾਂ ਵੇਖਣ ਤੋਂ ਦੂਰ ਹੋ ਜਾਓ, ਆਪਣੇ ਆਪ ਨੂੰ ਪਹਿਚਾਣੋ, ਆਪਣੀ ਖਿਲਕਤ ਦੇ ਮਕਸਦ ਨੂੰ ਪਹਿਚਾਣੋ, ਮਕਸਦ ਸ਼ਹਾਦਤ ਇਮਾਮ ਹੁਸੈਨ ਅਲੈਹਿ ਸਲਾਮ ਨੂੰ ਪਹਿਚਾਣੋ। ਮੈਂ ਸੁਣਿਆ ਬੰਦਿਆਂ ਤੇ ਨਹੀਂ ਸੁੱਤੇ ਬਖਤ ਕੋਈ ਨਹੀਂ ਜਿਹੜਾ ਅੱਲਾ ਵਸੀਮ ਅਬਾਸ ਨੂੰ ਅਤਾ ਕੀਤਾ, ਉਸ ਬਖਤ ਦੀ ਅੱਜ ਮੈਂ ਪਹਿਲੀ ਮਜਲਿਸ ਪੇ ਪੜਦਾ ਸੀ। ਵਸੀਮ ਅਬਾਸ ਨਹੀਂ ਪੇ ਪੜਦਾ, ਵਸੀਮ ਉਲ ਅਬਾਸ ਪੇ ਪੜਦਾ, ਅਬਾਸ ਦਾ ਵਸੀਮ ਪੇ ਪੜਦਾ। ਕਦੀ ਵੱਖਰਾ ਬਹਿ ਕੇ ਹਿਸਾਬ ਕਰਨਾ, ਅੱਲਾ ਤੈਨ ਹੁਸੈਨ ਤੈਨ ਘਰ ਦਿੱਤਾ, ਹੁਸੈਨ ਤੈਨ ਪੁੱਤਰ ਦਿੱਤੇ, ਹੁਸੈਨ ਤੈਨ ਨੌਕਰੀ ਦਿੱਤੀ, ਹੁਸੈਨ ਤੈਨ ਰਿਜ਼ਕ ਦਿੱਤਾ, ਦੁਆ ਚਾਟ ਵੀ ਤਾਂ ਬਣਾ ਤੂੰ ਹੁਸੈਨ ਨੂੰ ਕੇ ਦਿੱਤਾ। ਦੇਣਾ ਕੇ ਸਾਈਆਂ ਵਾਸਤੇ ਅਹਾਨਤ ਦਾ ਬਾਇਸ ਨਾ ਬਣ, ਤੈਨ ਮੂੰਹ ਨਾ ਆਖਣਾ ਪਵੇ ਤੂੰ ਅਲੀ ਦਸ਼ੀ ਹੈ। ਲੋਕਾਂ ਦੀਆਂ ਇੱਜ਼ਤਾਂ ਨੂੰ ਤੇਰੇ ਤੋਂ ਖਤਰਾ ਨਾ ਹੋਵੇ, ਫਿਰ ਤੂੰ ਅਲੀ ਦਸ਼ੀ ਹੈ। ਲੋਕ ਤਾਂ ਆਖਣ ਵੀ ਸਾਡੇ ਵਾਸਤੇ ਦੁਆ ਦੇ ਹੱਥ ਬੁਲੰਦ ਕਰ ਤੇ ਮੰਗ ਦੁਆ, ਫਿਰ ਤੂੰ ਅਲੀ ਦਸ਼ੀ ਹੈ। ਚੌਧਰੀ ਆ ਜਾਵੇ ਤੇ ਤੇਰੇ ਕਦਮ ਜ਼ਮੀਨ ਤੇ ਨਹੀਂ ਲੱਗਦੇ, ਤੁਹਾਡੇ ਫਲਾਂ ਚੌਧਰੀ ਸਾਹਿਬ ਆ ਗਏ, ਮਨਿਸਟਰ ਸਾਹਿਬ ਆ ਗਏ, ਤੇਰੇ ਕਦਮ ਜ਼ਮੀਨ ਤੇ ਨਹੀਂ ਲੱਗਦੇ। ਅਲੀ ਆਦਿਨ ਜੇ ਇੰਜ ਬਣ ਕੇ ਆਇਓ ਜਿਵੇਂ ਮੈਂ ਅਲੀ ਚਾਹਨਾ, ਬਤ ਮੈਂ ਅਲੀ ਵਾਦੇ ਨਾਲ ਪਿਆਦਾ, ਕੱਲਾ ਨਹੀਂ ਜੰਨਤ ਦੇ ਦਰਵਾਜ਼ੇ ਤੇ ਯਾਰਾਂ ਪੁੱਤਰਾਂ ਨਾਲ ਤਸ਼ੀਆ ਦਾ ਇਸਤਕਬਾਲ ਆਣ ਕਰੇ। ਇਹੋ ਅਜ਼ਾਨਾਂ ਮਿਲਦੀਆਂ ਰਹੀਆਂ ਤੇ ਅਲੀ ਦੀਆਂ ਧੀਆਂ ਖਲੋਤੀਆਂ ਰਹੀਆਂ। ਬਿਸਮਿਲ੍ਲਾ ਬਿਸਮਿਲ੍ਲਾ ਲੱਖ ਵਾਰੀ ਆਖਾਂ ਨਾ ਜਵਿਆ ਹੈ, ਅਜ਼ਾਨ ਦਾ ਵਕਤ ਹੋਵੇ ਸੀ, ਵਿਲਾਇਤ ਵਾਲੇ ਹੋ ਇੱਥਾਂ ਹੀ ਨਮਾਜ਼ ਪੜ੍ਹ ਲਿਵਿਆ ਹੈ। ਅਗਲਾ ਬੰਦਾ ਨਹੀਂ ਵਿਲਾਇਤ ਦੀ ਗਵਾਹੀ ਦਿੰਦਾ, ਤੂੰ ਪਿੱਛੇ ਖਲੋ ਕੇ ਆਪ ਚ ਦੇ ਵਿਲਾਇਤ ਦੀ ਗਵਾਹੀ, ਪੜ੍ਹ ਸਹੀ ਜ਼ਰੂਰ। ਵਿਲਾਇਤ ਪੜ੍ਹੀ ਪੈਂਦੀ ਅਲਹਮਦੁਲਿਲਾ ਜੀ ਅਲਹਮਦੁਲਿਲਾ, ਲੇਕਿਨ ਪੜ੍ਹ ਜ਼ਰੂਰ। ਇਸ ਮਜਲਿਸ ਦਾ ਮਕਸਦ ਤਾਂ ਮੁੱਕਦਾ ਹੀ ਜਿਸ ਅਜ਼ਾਨ 'ਤੇ ਅਮਲ ਕਰੇ, ਤੇਰੇ ਮੁਰਦੇ ਤੇਰੀ ਦੁਆ ਨਾਲ ਜ਼ਿੰਦਾ ਹੋਵੇ ਸੇ। ਅਜ਼ਾਨਾਂ ਮਿਲਦੀਆਂ ਰਹੀਆਂ ਅਤੇ ਅਲੀ ਦੀਆਂ ਧੀਆਂ ਖਲੋਤੀਆਂ ਰਹੀਆਂ। ਬਿਸਮਿਲ੍ਲਾ ਬਿਸਮਿਲ੍ਲਾ ਸ਼ਾਲ ਆਪਣੇ ਕਿਸੇ ਗਮ ਵਿੱਚ ਹਾਏ ਨਾ ਕਰੋ। ਕਿਬਲਾ ਅਸਰ ਦੀ ਅਜ਼ਾਨ ਜ਼ੁਹਰੈਨ ਦੀ ਹੋਈ, ਉਸ ਤੋਂ ਲੈ ਕੇ ਇਸ ਮਕਾਮ ਤੱਕ ਕਿਤਨੇ ਬੰਦੇ ਤੋਂ ਸੁਣੇ, ਮੈਂ ਯਕੀਨ ਨਾ ਲਾ ਸਕਦਾ। ਤੁਸੀਂ ਉੱਠੇ ਹੋ ਸੋ, ਬਾਹਰ ਗਏ ਹੋ ਸੋ, ਵੱਧ ਆਏ ਹੋ ਸੋ, ਕਿਸੇ ਪਾਣੀ ਪੀਤੋ ਸੀ, ਕਿਸੇ ਨਮਾਜ਼ ਪੜ੍ਹੀਓ ਸੀ, ਵੱਧ ਆ ਕੇ ਸਾਈ ਕੱਢੀਓ ਸੀ, ਅਤੇ ਹੁਣ ਮਗਰਬ ਦੀ ਅਜ਼ਾਨ ਹੋ ਗਈ ਹੈ ਅਤੇ ਹਰ ਮੇਰਾ ਸ਼ੀਆ ਸੁਣੀ ਫਿਰਾ ਪਿਆਦਾ ਹੈ ਵੀ ਵਸੀਮ ਅਬਾਸ ਗੱਲ ਮੁਕਾਵੇ ਤਾਂ ਮੈਂ ਘਰ ਵਾਲੇ ਪਾਸੇ ਜਾਵਾਂ। ਮਾਲੂਮ ਹੋਏ ਤੂੰ ਇਸ ਥੋੜ੍ਹੇ ਜਿਹੇ ਟਾਈਮ ਵਿੱਚ ਥੱਗ ਪਿਆ, ਮੈਨੂੰ ਇਸ ਮਿਲਦੀ ਹੋਈ ਅਜ਼ਾਨ ਦੀ ਇੱਜ਼ਤ ਦੀ ਕਸਮ ਹੈ ਤੇ ਬਾਰਵੇਂ ਆਕਾ ਦੇ ਰਤ ਰੋਵਣ ਵਾਲੀਆਂ ਅੱਖਾਂ ਦੀ ਕਸਮ ਹੈ। ਅਲੀ ਦੀ ਧੀ ਪਹਿਲਾ ਕਦਮ ਬਾਜ਼ਾਰ 'ਚ ਰੱਖਾ ਹੈ, ਉਹ ਮਾਤਮੀ ਜਵਾਨੋ ਦੋਹਾਂ ਰੱਖਦਿਆਂ ਤਾਈਂ 15 ਅਜ਼ਾਨਾਂ ਜ਼ੈਨਬ ਨੂੰ ਮਿਲ ਗਈ। ਵਾਹ ਭਾਈ ਵਾਹ, ਤਰੇ ਦੇ ਤੇ ਤਰੇ ਰਾਤਾਂ ਗਾਜ਼ੀ ਦੀਆਂ ਭੈਣਾਂ ਨਾਲ ਅਲ ਮੋਮਿਨ ਯਾਰ ਤੇਰੀ ਹਾਏ ਸੁਣ ਲਵੇ ਗੁਰਬਤ ਆਲੀਆ ਵਿੱਚ। ਮੈਂ ਬਿਸਮਿਲ੍ਲਾ ਕਰਾਂ, ਸ਼ਾਲ ਆਪਣੇ ਕਿਸੇ ਗਮ ਵਿੱਚ ਹਾਏ ਨਾ ਕਰੋ। ਇਹ ਸ਼ੀਅਤ ਤੇ ਬੜਾ ਖਰਚ ਹੀ ਅਲੀ ਦੀਆਂ ਨੂੰਹਾਂ ਤੇ ਧੀਆਂ ਦਾ, ਇਹ ਸ਼ੀਅਤ ਤੇ ਬੜਾ ਹੀ ਖਰਚ ਹੋਈ ਅਲੀ ਦੀਆਂ ਨੂੰਹਾਂ ਤੇ ਧੀਆਂ ਦਾ।
ਬੜੀ ਔਖੀ ਵਿਲਾਇਤ ਬਚਾਈ ਅਲੀ ਦੀ ਅਧੀਆ। ਬਾਜ਼ਾਰ ਚ ਇੱਕ ਮੋੜ ਐਸਾ ਆਏ, ਤੇਰੇ ਪੁੱਤਰ ਘਰ ਲੇਟ ਹੋ ਜਾਵੇ ਤਾਂ ਰੋਜ਼ਾ ਦੇ, ਅਜੇ ਆਇਆ ਨਹੀਂ ਮੇਰਾ ਬੇਟਾ, ਅਜੇ ਪਹੁੰਚਿਆ ਨਹੀਂ ਮੇਰਾ ਬੇਟਾ। ਕਦੀ ਵੱਖਰਿਆਂ ਬਹਿ ਕੇ ਸੋਚ ਤਾਂ ਸਹੀ, ਬਾਰਵਾਂ ਕਿੱਥੇ ਰਾਤ ਵਧਾ ਰੋਂਦਾ। ਕਦੀ ਉਸ ਇਮਾਮ ਦਾ ਵੀ ਸੋਚ, ਪੁੱਤਰ ਕਾਣ ਕੋਠੀ ਬਣਾਉਣ ਤੋਂ ਪਹਿਲੇ ਕੋਈ ਇਮਾਮ ਦੇ ਬਾਣ ਵਾਸਤੇ ਇਹ ਘਰ ਚ ਕੁਰਸੀ ਤਾਂ ਬਣਵਾ ਚ। ਕਦੀ ਇਸ ਨੀਯਤ ਨਾਲ ਤਾਂ ਸੰਭੋ ਜੋ ਬਾਰਵੇਂ ਦੀ ਜ਼ਿਆਰਤ ਹੋ ਜਾਵੇ। ਇਬਾਦਤ ਦਾ ਸ਼ੌਕ ਪੈਦਾ ਕਰ, ਰਿਆਜ਼ਤ ਦਾ ਸ਼ੌਕ ਪੈਦਾ ਕਰ, ਪਾਕ ਤੇਰੇ ਘਰ ਆਵਣ, ਤੈਨੂੰ ਪਤਾ ਲੱਗੇ ਤੇਰਾ ਮਿਆਰ ਕਿਆ। ਮੌਜ਼ਨ ਬਾਜ਼ਾਰ ਚ ਆਖਿਆ ਅੱਲਾਹੁ ਅਕਬਰ, ਮਦੀਨੇ ਵਾਲੇ ਪਾਸੇ ਮੂੰਹ ਕਰਕੇ ਪਈਆ ਦੀਏ, ਨਾ ਨਾ ਤੇਰੀ ਅਜ਼ਾਨਾ ਬਚ ਗਈਆਂ, ਮੇਰੀਆਂ ਭੈਣਾਂ ਰੁਲ ਗਈਆਂ। ਮੈਂ ਬਿਸਮਿਲਾ ਕਰਾਂ, ਇੱਕ ਮਿੰਟ ਦਾ ਇੱਕੋ ਵਹਿਣ ਜਿਸ ਤੇ ਮੋਹਰੇ ਅਲੀ ਦੀਆਂ ਨੂੰਹਾਂ ਤੇ ਧੀਆਂ ਦੀ। ਸ਼ਾਮ ਦਾ ਬਾਜ਼ਾਰ, ਅਲੀ ਦੀਆਂ ਧੀਆਂ ਦੇ ਹੱਥ ਚ ਰੱਸੀਆਂ, ਗੱਲ ਚ ਰੱਸੀ, ਜਿਹੜੀ ਸਾਰੀਆਂ ਤੋਂ ਔਖੀ ਆਈ ਨਾ ਉਹ ਰਬਾਬ ਦੀ ਧੀ ਹੈ, ਸਾਰਿਆਂ ਤੋਂ ਜਿਹੜੀ ਔਖੀ। ਇਸ਼ਾਰਾ ਮੈਂ ਕਰਨਾ ਹਾਏ ਨਸੀਬੇ ਚੋ ਵੀ ਤੈਂਜ ਕਰੀ ਜਿਵੇਂ ਬਾਰਵਾਂ ਆਕਾ ਚਾਹੁੰਦੇ ਨੇ, ਅੱਗੋਂ ਜਿਹੜੇ ਮੇਰੀ ਸਹਿਣ ਦੇ ਦੋਵੇਂ ਹੱਥ ਹਨ ਉਹ ਰੱਸੀ ਦੇ ਨਾਲ ਜ਼ਖਮੀ ਕੰਨ ਦੇ ਤਲੇ। ਬਿਸਮਿਲ੍ਲਾ ਬਿਸਮਿਲ੍ਲਾ, ਇਸੇ ਕੰਨ ਚੋਂ ਰੱਦ ਪਈ ਬਣਦੀ ਆਈ, ਕੰਨ ਸਾਰੀਆਂ ਸੈਣੀ ਦੇ ਜ਼ਖਮੀ ਹਨ, ਕਿਸੇ ਦੇ ਵੀ ਦੁਰ ਤਰਤੀਬ ਨਾਲ ਨਹੀਂ ਲੱਥੇ। ਗੱਲਾਂ ਕਰ ਲੈਣੀਆਂ ਬੜੀਆਂ ਸੌਖੀਆਂ, ਅਮਲ ਕਰਨਾ ਦੁਨੀਆਂ ਨੂੰ ਕੰਢ ਕਰਨੀ ਬੜੀ ਔਖੀ, ਲੇਕਿਨ ਤੂੰ ਇਰਾਦਾ ਕਰ ਤਾਂ ਕੋਈ ਮੁਸ਼ਕਿਲ ਨਹੀਂ। ਬਾਜ਼ਾਰ ਚਲਾ ਨੂੰ ਕਿਸੇ ਨੂੰ ਸ਼ਿਫਾ ਨਾ ਮਿਲਦੀ ਪਈ ਹੋਵੇ, ਬਾਜ਼ਾਰ ਚਾਓ ਮੈਂ ਅਲੀ ਦੀ ਧੀ ਹਾਂ, ਕੱਲੀ ਨਹੀਂ ਆਈ, ਕਾਇਨਾਤ ਦਾ ਤਬੀਬ ਹੁਸੈਨ ਮੇਰੇ ਨਾਲ ਹੈ। ਇੱਕ ਈਸਾਈ ਹੈ ਜਿਹਦੇ ਨਾਲ, ਹੁਸੈਨ ਕਰੀਮ ਕਿਤਨਾ, ਤੂੰ ਤਾਂ ਉਸਦਾ ਕਲਮਾ ਪੜ੍ਹਦੇ ਉਸਦੇ ਨਾਨੇ ਦਾ, ਈਸਾਈਆਂ ਤੇ ਕਿਤਨਾ ਕਰਮ ਹੈ ਹੁਸੈਨ ਦਾ। ਛੋਟੀ ਜਿਹੀ ਬੱਚੀ ਏ, ਅੱਖਾਂ ਚ ਰੋਸ਼ਨੀ ਕੋਈ ਨੀ, ਨੂਰ ਕੋਈ ਨਹੀਂ, ਤੇ ਰੋਂਦੀ ਪਈ ਏ ਬਾਜ਼ਾਰ ਚ, ਦੂਰ ਖਲੋਤਾ ਈਸਾਈ, ਧੀਆ ਦੀ ਬਾਬਾ ਲੈ ਜੋ ਆਏ ਤੇ ਅੱਗਾ ਨਹੀਂ ਲੈ ਪੈਂਦਾ, ਠੱਡਾ ਸਾਹ ਭਰ ਕੇ ਪਿਆ ਦੇ, ਇਹ ਤਾਂ ਕੁਰਾਨ ਪੜ੍ਹਦੇ ਨੇ, ਇਹ ਕੁਰਾਨ ਪੜ੍ਹਦੇ ਨੇ, ਅਸੀਂ ਈਸਾ ਦਾ ਕਲਮਾ ਪੜ੍ਹਦੇ ਹਾਂ, ਪਤਾ ਨਹੀਂ ਸ਼ਿਫਾ ਹੋਵੇ ਜਾਂ ਨਾ ਹੋਵੇ। ਖੁੱਲੇ ਜ਼ੈਨਬ ਦੇ ਵਾਲ, ਬੀਬੀ ਆਦੀ ਅੰਮਾ ਫਿਜ਼ਾ, ਈਸਾਈ ਨੂੰ ਜਾ ਕੇ ਆਖ ਧੀ ਨੂੰ ਲੈ ਆ, ਮੈਂ ਜ਼ਹਰਾ ਦੀ ਧੀਆ। ਵਾਹ ਭਾਈ ਵਾਹ, ਵਾਹ ਭਾਈ ਵਾਹ, ਭਲੋ ਵੀ ਹਰ ਬੰਦੇ ਦੀ ਹਾਏ ਨਹੀਂ ਨਿਕਲਣੀ, ਲੱਖ ਵਰੀ ਆਕਾਂਸ਼ੀਆ ਸੁਨਿਓ, ਫਿਜ਼ਾ ਹੱਕਲ ਮਾਰੀਏ, ਈਸਾਈ ਧੀ ਨੂੰ ਨਾ ਰਲਾ ਕੇ ਕੰਬਦੇ ਹੱਥਾਂ ਦੇ ਨਾਲ ਕੰਢ ਕਰਕੇ ਖੜ ਗਿਆ, ਹੱਕਲ ਮਾਰ ਕੇ ਬੀਬੀ ਆਲੀਆ ਦੀ ਜਲਦੀ ਕਰ, ਜਿਹੜਾ ਕੁਰਾਨ ਪਿਆ ਪੜਦੇ ਹੁੰਦੇ ਕੱਟੇ ਹੋਏ ਸਿਰ ਦੇ ਤੱਲੇ ਧੀ ਨੂੰ ਖੜਾ ਕਰਦੇ ਆ, ਕੋਈ ਬਿਮਾਰ ਹੈ ਤਾਂ ਸ਼ਿਫਾ ਮੰਗ ਲਵੇ, ਉੱਚਾ ਵੇਣ ਕਰਕੇ ਆਦੀਏ, ਦੇ ਸ਼ਿਫਾ ਮੈਂ ਸ਼ਾਮ ਆ ਗਈ। ਮਰਹਬਾ ਮਰਹਬਾ ਮਰਹਬਾ, ਅੱਲਾ ਰਾਜ਼ੀ ਹੋਵੇ, ਅੱਲਾ ਰਾਜ਼ੀ ਹੋਵੇ ਭਾਈ, ਮੈਂ ਰਾਜ਼ੀ ਅਲੀ ਦੀਆਂ ਧੀਆਂ ਰਾਜ਼ੀ ਨੇ, ਮਜ਼ਲੂਮ ਦੀਆਂ ਖੋਸ਼ਕ ਰੱਗਾਂ ਚੋਂ ਦੋ ਖੂਨ ਦੇ ਕਤਰੇ ਠੱਠੇ, ਬੱਚੀ ਦੀ ਅੱਖਾਂ ਚਾਓ ਕੇ ਲੱਗੇ, ਅੱਖਾਂ ਬੰਦ ਹੋ ਕੇ ਖੁੱਲੀਆਂ ਤਾਂ ਦੁਨੀਆ ਰੋਸ਼ਨ ਹੋ ਗਈ ਆ, ਬੰਦਿਆ ਦਿਨ ਸ਼ਾਮ ਹੋ ਗਈ ਹੈ, ਸ਼ੀਆ ਘਰਾਂ ਵਾਲੇ ਪਾਸੇ ਨਹੀਂ ਗਏ, ਹੱਕ ਤਾਂ ਬਣਦਾ ਬੱਚੀ ਨੂੰ ਅੱਖਾਂ ਮਿਲੀਆਂ ਇਹਨ ਪਿਓ ਵਾਲੇ ਪਾਸੇ ਜਾਵੇ ਆ, ਪਿਓ ਵਾਲੇ ਪਾਸੇ ਨਹੀਂ ਗਈ, ਉੱਥੇ ਆਈਏ ਜਿੱਥੇ ਜ਼ੈਨਬ ਰਸੀਆਂ ਪਾ ਖਲੀ ਆਈ ਆ, ਨਿੱਕੇ ਨਿੱਕੀ ਹੱਥ ਬਣ ਕੇ ਆਦੀਏ, ਅੱਲਾ ਦੇ ਨਾਂ ਤੇ ਦੱਸਾ ਤੁਹਾਡੇ ਸ਼ਕੀਨਾ ਕਿਹੜੀ ਏ, ਬੀਬੀ ਆਦੀਏ ਜਿਹਦੀ ਰਾਤ ਨਹੀਂ ਫਿਰ ਰੁਕਦੀ ਏ, ਸਜਾ ਦੀ ਭੈਣੇ ਆ, ਨਿੱਕੇ ਨਿੱਕੀ ਹੱਥ ਬਣ ਕੇ ਆਦੀਏ, ਬਾਬਾ ਪਿਆ ਦਾ ਉੱਚਾ ਨਰੋ, ਅਕਬਰ ਦਾ ਕਾਤਲ ਹੱਸ, ਆਵਾਜ਼ਾਂ ਦਾ ਸ਼ਾਮ ਆ ਗਈ ਈ। ਅੱਲਾ ਇਬਾਦਤ ਕਬੂਲ ਫਰਮਾਵੇ, ਅੱਲਾ ਬਾਦੀਆਂ ਦੇ ਇੱਜ਼ਤ ਇਜ਼ਾ ਫਰਮਾਵੇ, ਅਸਿਆ ਅਲਮੁਲਜ਼ੀਨ, ਆਓ ਜੀ ਦੁਆ ਮੰਗਵਾ।